ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਲਕਮ ਟੂ ਪ੍ਰੀਮੀਅਰ ਕੰਪਿਊਟਰ। ਪ੍ਰੀਮੀਅਮ ਕੰਪਿਊਟਰ ਤੇ ਆਏ ਸੀ। ਇਹਨਾਂ ਦੇ ਨਾਲ ਅਸੀਂ ਡੀਲਿੰਗ ਕੀਤੀ ਸੀ। ਅਸੀਂ ਕੰਪਿਊਟਰ ਬਣਾਉਣਾ ਸੀ, ਬੱਚਿਆਂ ਨੇ ਕੰਮ ਕਰਨਾ ਸੀ ਉਹਦੇ ਤੇ ਬਹੁਤ ਵਧੀਆ ਲੱਗਿਆ। ਵੈਸੇ ਇਹਨਾਂ ਨੇ ਡੀਲਿੰਗ ਬਹੁਤ ਅੱਛੀ ਕੀਤੀ ਆ ਤੇ ਮੈਂ ਪਬਲਿਕ ਨੂੰ ਇਹੀ ਕਹਾਂਗਾ ਵੀ ਤੁਸੀਂ ਵੀ ਆਣ ਕੇ ਇਹਨਾਂ ਦੇ ਕੋਲੋਂ ਪ੍ਰੋਡਕਟ ਲਓ। ਬਹੁਤ ਅੱਛੀ ਡੀਲਿੰਗ ਕਰਦੇ ਤੇ ਬਹੁਤ ਅੱਛੇ ਪ੍ਰੋਡਕਟ ਇਹਨਾਂ ਦੇ ਸਾਰਿਆਂ ਨੇ ਬੜੀ ਅੱਛੀ ਤਰ੍ਹਾਂ ਗਾਈਡ ਕੀਤਾ। तो अगर आप भी ऐसी गाइडेंस लेना चाहते हैं, आपको आना पड़ेगा प्रीमियर कंप्यूटर्स, कोचर मार्केट, लुधियाना। थैंक यू।